हाँ जी हाँ जी नहीं नहीं, इनकी की है जो साथ में थे ना उस वक्त प्लेन में, इनकी वाइट हुई है। मैं जलंधर से बोल रहा हूँ जी। एसटी वो कितने अगर आप लिखे तो इसमें खा लेंगे, क्या फर्क पड़ता है? नहीं सर कभी कहते हैं मुझे भूख भी लगती है। ओके ठीक है। हेलो ਸਤਿ ਸ਼੍ਰੀ ਅਕਾਲ ਸਰ, ਮੇਰੇ ਦੀ ਕੀ ਹਾਲ ਜੀ? ਮੈਂ ਆਪਾਂ ਗਏ ਨਹੀਂ ਆਲਪੁਰ ਦਾ ਤੇ ਜਾਣਾ ਕਿ ਤੁਸੀਂ ਕਿੱਥੇ ਹੋ? वहाँ पे जाते हैं वाली बना कर ਸ਼ਾਹਪੁਰ ਜਾਣਾ ਸੀ, ਤੁਸੀਂ ਕਿੱਥੇ ਅਵੇਲੇਬਲ ਹੋਣਗੇ? ਕਿਆ ਥੱਲੇ ਮੁੰਡਾ ਲੇਟਿਆ ਹੋਇਆ, ਆ ਜਾਓ ਇੱਥੇ ਡਿੱਗ ਪਿਆ ਸੀ ਥੱਲੇ ਦਾ। ਉੱਥੇ ਫੋਟੋ ਖਿੱਚੀ 에어ਪੋਰਟ ਦੀ ਥੋੜੀ ਜਿਹੀ ਦਿਖਾ ਦਿਓ। मेरा नाम पंकज मेहता है। हाँ जी। कितों आ रहे सी तुसी ते ਜਦੋਂ ਇਹ ਵਾਕਿਆ ਹੋਇਆ ਵੀ ਇੱਕ ਭਾਰਤੀ ਦੀ ਤਬੀਅਤ ਖਰਾਬ ਹੋ ਗਈ, ਫਿਰ ਉਹਦਾ ਸਾਰਾ ਵਾਕਿਆ ਇਹ ਹੈਗਾ ਕਿ ਮੈਂ ਅਵੀਵਾ ਲਾਈਫ ਇੰਸ਼ੋਰੈਂਸ ਦੇ ਵਿੱਚ ਜੌਬ ਕਰਦਾ ਪਿਆ ਤੇ ਸਾਡਾ ਕੰਪਨੀ ਦਾ ਇੱਕ ਟੂਰ ਸੀਗਾ 10 11 12 ਦਾ 3 ਦਿਨ ਦਾ, ਤੇ ਵਾਪਸੀ 12 ਤਰੀਕ ਨੂੰ ਰਾਤੀ ਸਾਡਾ ਟ੍ਰੇਨ ਫਲਾਈਟ ਸੀਗੀ ਟਰਕਿਸ਼ 에ਅਰਲਾਈਨਸ ਦੀ। ਉੱਥੋਂ ਜਦੋਂ ਚੱਲੀ ਹੈ ਤੇ तकरीबन 1.5 घंटे बाद उत्थों सानू उन्होंने डिनर दिता। डिनर देने तो बाद मेरे नाल ही जो लड़का बीमार होया वो मेरे नाल ही बैठा हुआ सीगा ते उस तो डिनर लैन तो बाद सो गए थोड़ी देर। अद्धे घंटे बाद उन्होंने वॉमिटिंग हुई है, मतलब उल्टी आई नहीं, उन्होंने वॉमिटिंग नहीं, उन्होंने इदा होया जिदा हो आन लगी मैनू। वो उठ के खड़ा होया ते नाल ही सीट तो डिग पिया। उस तो बाद वो अनकॉन्शियस हो गया ਤੇ ਅਨਕੌਂਸ਼ੀਅਸ ਹੋਣ ਤੋਂ ਬਾਅਦ ਜਿਹੜੇ ਕਰੂਜ਼ ਮੈਂਬਰ ਸੀਗੇ ਉਹ ਆਏ, ਉਹਨਾਂ ਨੇ ਦੇਖਿਆ ਉਹਨੂੰ ਤੇ ਥੋੜਾ ਬਹੁਤਾ ਉਹਨਾਂ ਨੇ ਹਲਾਇਆ ਉਹਨੂੰ ਕਿ ਵੈਸੇ ਹੀ ਸ਼ਾਇਦ ਡਿੱਗ ਪਿਆ ਹੋਏਗਾ। ਤੇ ਫਿਰ ਉੱਥੇ ਇੱਕ ਡਾਕਟਰ ਇੱਕ ਸੀਗਾ MBBS, ਉਹ ਵੀ ਟਰੈਵਲ ਕਰ ਰਿਹਾ ਸੀ ਇਸਤਾਨਬੁਲ ਤੋਂ ਇੰਡੀਆ ਦਿੱਲੀ, ਤੇ ਉਹ ਉਹਨਾਂ ਨੂੰ ਦੇਖ ਰਹੇ ਤੇ ਕਾਫੀ ਦੇਰ ਉਹਨੂੰ ਹੈ ਨਾ ਕਰਦੇ ਰਹੇ ਜੋ ਵੀ ਉਹਨਾਂ ਨੇ ਕਰਨਾ ਹੈ ਟ੍ਰੀਟਮੈਂਟ ਵਗੈਰਾ। ਟ੍ਰੀਟਮੈਂਟ ਕਰਨ ਤੋਂ ਬਾਅਦ ਫਿਰ ਫਾਈਨਲੀ ਇਹ ਪਾਇਲਟ ਨੇ ਡਿਸੀਜਨ ਲਿਆ ਕਿ ਆਪਾਂ ਲੈਂਡ ਕਰਾਂਗੇ ਲਾਹੌਰ ਪਾਕਿਸਤਾਨ ਦੇ ਵਿੱਚ। ਤੇ ਜਦੋਂ ਆਪਾਂ ਲਾਹੌਰ ਲੈਂਡ ਕੀਤਾ ਉੱਥੇ ਤੇ ਉਹਨਾਂ ਦੇ 3 ਡਾਕਟਰ ਉੱਥੇ ਆਏ ਲਾਹੌਰ ਤੇ 에ਅਰਪੋਰਟ ਤੇ, ਤੇ ਉਹਨਾਂ ਨੇ ਵੀ ਥੋੜਾ ਬਹੁਤ ਬਲੱਡ ਪ੍ਰੈਸ਼ਰ ਵਗੈਰਾ ਹੀ ਚੈੱਕ ਕੀਤਾ ਮਾੜਾ ਮੋਟਾ। ਤੇ ਥੋੜੀ ਦੇਰ ਬਾਅਦ ਉਹਨਾਂ ਨੇ ਫਿਰ ਕਿਹਾ ਕਿ ਸਾਨੂੰ ਜਿਹੜੀ ਪਾਕਿਸਤਾਨ ਦੀ ਗਵਰਨਮੈਂਟ ਅਲਾਉ ਨਹੀਂ ਕਰ ਰਹੀ ਇੱਥੇ ਉਹਨਾਂ ਨੂੰ ਹਸਪੀਟਲਾਈਜ਼ ਕਰਨ ਵਾਸਤੇ, ਤੇ ਉਹਨਾਂ ਨੇ ਕੋਈ ਵੀ ਸਪੋਰਟ ਨਹੀਂ ਕੀਤੀ। 40 ਮਿੰਟ ਬਾਅਦ ਫਿਰ ਪਾਇਲਟ ਨੇ ਇੱਕ ਮੈਸੇਜ ਉੱਥੋਂ ਅਨਾਊਂਸ ਕੀਤਾ ਕਿ ਪਾਕਿਸਤਾਨ ਜਿਹੜੀ ਗਵਰਨਮੈਂਟ ਹੈਗੀ ਆ ਉਹ ਅਲਾਉ ਨਹੀਂ ਕਰ ਰਹੀ ਡਿਊ ਟੂ ਪੋਲੀਟੀਕਲ ਪ੍ਰੋਬਲਮ, ਕਿ ਆਪਾਂ ਕੋਈ ਵੀ ਹੈਲਪ ਨਹੀਂ ਕਰ ਸਕਦੇ ਤੁਹਾਡੀ। ਤੇ ਉਸ ਤੋਂ ਬਾਅਦ ਫਿਰ ਕਾਫੀ ਦੇਰ ਫਿਰ ਵੀ ਅਸੀਂ ਹੈ ਨਾ ਉਹਨਾਂ ਦੀ ਵੇਟ ਜਿੱਦਾਂ ਕਰਦੇ ਰਹੇ ਹਾਂ ਕਿ ਕੁਛ ਹੈਲਪ ਹੋਵੇ। ਮੈਂ ਖੁਦ ਗੱਲ ਕੀਤੀ ਡਾਕਟਰ ਨਾਲ ਵੀ, ਜਿਹੜੀ 에ਅਰਪੋਰਟ ਅਥਾਰਟੀ ਦੇ ਬੰਦੇ ਉੱਥੇ ਆਏ ਸੀਗੇ ਉਹਨਾਂ ਨਾਲ ਵੀ ਗੱਲ ਕੀਤੀ, ਪਰ ਲਾਸਟ ਤੱਕ ਉਹਨਾਂ ਨੇ ਕੋਈ ਹੈਲਪ ਨਹੀਂ ਕੀਤੀ। 3 ਘੰਟੇ ਤੋਂ ਜ਼ਿਆਦਾ ਟਾਈਮ ਅਸੀਂ ਉੱਥੇ ਖੜੇ ਰਹੇ ਹਾਂ। ਫਿਰ ਲਾਸਟ ਵਿੱਚ ਇੱਕ ਪਾਕਿਸਤਾਨ ਦਾ ਡਾਕਟਰ ਆਇਆ ਤੇ ਜਿਹੜਾ ਇੰਡੀਅਨ ਡਾਕਟਰ ਦੇ ਵਿੱਚ ਟਰੈਵਲ ਕਰ ਰਿਹਾ ਸੀ, ਉਹਨਾਂ ਨੇ ਕੁਛ ਉਹਨਾਂ ਨੂੰ ਸ਼ਾਇਦ ਲਿਖ ਕੇ ਦਿੱਤਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਫਲਾਈਟ ਉੱਥੋਂ ਉਡਾ ਕੇ ਫਿਰ ਦਿੱਲੀ ਲੈ ਕੇ ਆਏ। ਦਿੱਲੀ ਲਿਆਉਣ ਤੋਂ ਬਾਅਦ ਫਿਰ ਉੱਥੇ ਮੈਦਾਂਤਾ ਹਸਪੀਟਲ ਦੀ ਟੀਮ ਆਲਰੇਡੀ ਉੱਥੇ ਪਹੁੰਚ ਚੁੱਕੀ ਸੀਗੀ। ਜਿੱਦਾਂ ਹੀ ਲੈਂਡ ਕੀਤਾ ਉੱਥੇ ਨਾਲ ਹੀ ਮੈਦਾਂਤਾ ਹਸਪੀਟਲ ਦੀ ਟੀਮ ਆਈ ਤੇ ਉਹਨੂੰ ਉੱਥੇ ਹਸਪੀਟਲਾਈਜ਼ ਕਰਵਾਇਆ। ਤੇ ਕੱਲ ਸ਼ਾਮ ਨੂੰ ਜਿੱਦਾਂ ਮੈਂ ਉੱਥੋਂ ਪੁੱਛਿਆ ਆਪਣੇ ਫਰੈਂਡ ਨੂੰ ਤੇ ਥੋੜਾ ਜਿਹਾ ਇੰਪਰੂਵ ਕੀਤਾ ਉਹਨੇ। ਤੁਸੀਂ ਇਸ ਬਾਰੇ ਕੋਈ ਟਵੀਟ ਵੀ ਕੀਤਾ? ਮੈਂ ਇਸ ਬਾਰੇ ਕੱਲ ਮੈਂ ਕੀਤਾ ਸੀ ਟਵੀਟ ਪ੍ਰਧਾਨ ਮੰਤਰੀ ਨੂੰ ਤੇ ਸੁਸ਼ਮਾ ਸਵਰਾਜ ਜੀ ਨੂੰ, ਤੇ ਅੱਜ ਮੈਂ ਪਾਕਿਸਤਾਨ ਜਿਹੜੇ ਆਉਣ ਵਾਲੇ ਪ੍ਰਧਾਨ ਮੰਤਰੀ ਇਮਰਾਨ ਖਾਨ ਜੀ ਨੂੰ ਵੀ ਮੈਂ ਟਵੀਟ ਕੀਤਾ, ਪ੍ਰਧਾਨ ਮੰਤਰੀ ਸੁਸ਼ਮਾ ਸਵਰਾਜ ਜੀ ਦੇ ਨਾਲ, ਤਾਂ ਕਿ ਉਹਨਾਂ ਦੀ ਗਵਰਨਮੈਂਟ ਨੂੰ ਵੀ ਪਤਾ ਚੱਲੇ ਕਿ
ਇੰਡੀਆ ਦੀ ਗਵਰਨਮੈਂਟ ਇੰਨਾ ਸਪੋਰਟ ਕਰ ਰਹੀ ਹੈ, ਉੱਥੋਂ ਦੀ ਇਲਾਜ ਆਪਾਂ ਦੇਖਦੇ ਹਾਂ ਟੀਵੀ ਦੇ ਵਿੱਚ ਵੀ, ਮੈਂ ਕਾਫੀ ਦੇਖਿਆ ਕਿ ਉਧਰੋਂ ਬੱਚੇ ਆਉਂਦੇ, ਇੱਧਰੋਂ ਇਲਾਜ ਕਰਾ ਕੇ ਸੁਸ਼ਮਾ ਸਵਰਾਜ ਜੀ ਕਾਫੀ ਸਪੋਰਟ ਕਰ ਰਹੇ ਉਹਨਾਂ ਦੀ। ਤੇ ਸਾਡਾ ਬੰਦਾ, ਉਹਨੂੰ ਸਿਰਫ ਇੱਕ ਫਸਟ ਏਡ ਦੀ ਜ਼ਰੂਰਤ ਸੀਗੀ, ਉੱਥੇ ਉਹਨਾਂ ਨੇ ਬਿਲਕੁਲ ਨਕਾਰ ਦਿੱਤਾ ਕਿ ਅਸੀਂ ਕੋਈ ਵੀ ਤੁਹਾਡੀ ਹੈਲਪ ਨਹੀਂ ਕਰ ਸਕਦੇ। ਤੇ ਸਾਨੂੰ ਹੈ ਨਾ ਬਹੁਤ ਮਤਲਬ ਦੁੱਖ ਸਾਰਿਆਂ ਨੂੰ ਹੋਇਆ ਕਿ ਇਸ ਚੀਜ਼ ਦਾ ਆਪਾਂ ਇੰਨੀ ਮਤਲਬ ਇੰਡੀਆ ਤੋਂ ਆਪਾਂ ਹੈਲਪ ਕਰਦੇ ਹਾਂ ਉਹਨਾਂ ਦੀ ਜਿੱਦਾਂ ਵੀ ਹੈਗਾ। ਜੇ ਆਪਾਂ ਐਜ਼ ਏ ਹਿਊਮਨ ਬੀਇੰਗ ਵੀ ਦੇਖੀਏ ਕਿ ਉੱਥੇ ਜੇ ਫਲਾਈਟ ਉਤਰੀ ਹੈ, ਐਜ਼ ਏ ਹਿਊਮਨ ਬੀਇੰਗ ਆਪਾਂ ਕਿਸੇ 'ਚ ਸਪੋਰਟ ਕਰ ਦਈਏ, ਉਹ ਕਿਸੇ ਵੀ ਚੀਜ਼ ਨੂੰ ਲੈ ਕੇ ਉਹਨਾਂ ਨੇ ਹਰ ਚੀਜ਼ ਨੂੰ ਲੈ ਕੇ ਇਨਕਾਰ ਕੀਤਾ। ਤੇ ਮੈਂ ਇੰਡੀਆ ਦੀ ਗਵਰਨਮੈਂਟ ਨੂੰ, ਆਪਣੇ ਪ੍ਰਧਾਨ ਮੰਤਰੀ ਨੂੰ ਤੇ ਸੁਸ਼ਮਾ ਸਵਰਾਜ ਨੂੰ ਅਪੀਲ ਕਰਦਾ ਕਿ ਇਸ ਮੁੱਦੇ ਦੇ ਉੱਤੇ ਜਿਹੜੇ ਉੱਥੇ ਜੋ ਵੀ ਹਾਇਰ ਅਥਾਰਟੀ ਹੈ ਜਾਂ ਇੰਡੀਆ ਵਿੱਚ ਅੰਬੈਸੀ ਪਾਕਿਸਤਾਨ ਦੀ ਹੈ, ਉਹਨਾਂ ਨੂੰ ਇਸ ਚੀਜ਼ ਨੂੰ ਹਾਈਲਾਈਟ ਕਰੋ ਕਿ ਐਜ਼ ਏ ਹਿਊਮਨ ਬੀਇੰਗ ਆਪਾਂ ਨੂੰ ਕੁਛ ਨਾ ਕੁਛ ਤੇ ਸੋਚਣਾ ਚਾਹੀਦਾ ਸੀਗਾ। ਜੇ ਚਲੋ ਪਰਮਾਤਮਾ ਵੱਲੋਂ ਕਿ ਉਹ ਬੰਦੇ ਦੀ ਹਾਲਤ ਥੋੜੀ ਇੰਪਰੂਵ ਕੀਤੀ ਹੈ ਨਾ, ਜੇ ਉੱਥੇ ਮਿਲ ਜਾਂਦੀ ਟ੍ਰੀਟਮੈਂਟ, ਹੋ ਸਕਦਾ ਇੰਨੀ ਜ਼ਿਆਦਾ ਹਾਲਤ ਨਾ ਖਰਾਬ ਹੁੰਦੀ।